हाँ जी की हाल चाल है मित्र प्यारे, स्वागत है ਤੁਹਾਡਾ एक और नई वीडियो ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਦੋਨੇ ਬੁਲਟ। ਇਧਰਲੇ ਪਾਸੇ ਆਪਣਾ BS7 ਖੜਾ, ਇਧਰਲੇ ਪਾਸੇ 2018 ਮਾਡਲ BS4 ਖੜਾ ਤੇ ਦੋਨਾਂ ਦੇ ਸੀ ਬੈਂਡ ਤੇ ਸ਼ਾਰਟ ਬੋਟਲ ਸਲੈਂਸਰ ਇੱਕੋ ਜਿਹੇ ਲੱਗੇ ਪਏ ਆ। ਇਹਦੇ BS6 ਵਾਲਾ ਲੱਗਿਆ ਪਿਆ, ਉਹਦੇ ਮਤਲਬ ਜਿਹੜਾ BS4 ਦੇ ਹੁੰਦਾ ਸੀ ਉਹ ਲੱਗਿਆ ਪਿਆ, ਇਹਦੇ ਸੈਂਸਰ ਵਾਲਾ ਲੱਗਿਆ, ਉਹਦੇ ਬਿਨਾ ਸੈਂਸਰ ਵਾਲਾ। ਬਾਕੀ ਬੁਲਟ ਜਮਾ ਇੱਕੋ ਜਿਹੇ ਦੋਨੇ, ਮਤਲਬ ਉਵੇਂ ਸਲੈਂਸਰ ਵਾਲੇ ਪੱਖੋਂ ਦੋਨੇ ਸਲੈਂਸਰ ਇੱਕੋ ਜਿਹੇ ਲੱਗੇ ਪਏ। ਤੁਹਾਨੂੰ ਸਾਊਂਡ ਕੰਪੈਰੀਜ਼ਨ ਕਰਕੇ ਦਿਖਾਵਾਂਗੇ ਇਹਨਾਂ ਦਾ। ਇਹਦੇ RPM ਥੋੜੇ ਸਲੋ ਹੋ ਜਾਂਦੇ ਕਿਉਂਕਿ BS4 ਹੈ ਤੇ ਉਹਦੇ ਆਪਾਂ ਸਲੋ ਮਤਲਬ ਘੱਟ ਕਰੇ ਹੋਏ ਆ। ਤੇ ਵੈਸੇ ਤਾਂ ਕਰਕੇ ਮਤਲਬ ਕਿਉਂਕਿ ਸਰਵਿਸ ਦਾ ਕਰਕੇ ਨਹੀਂ ਕਰਵਾਏ ਆਪਾਂ, ਵੀ ਆਉਣ ਵਾਲੇ ਟਾਈਮ 'ਚ ਆਪਾਂ ਸਰਵਿਸ ਕਰਾਉਣੀ ਹੈ ਤੇ ਏਜੰਸੀ 'ਚ ਕੋਈ ਦਿੱਕਤ ਨਾ ਆਵੇ। ਬਾਕੀ ਕਰਾਂਗੇ ਉਹਦੇ ਪੂਰੇ ਵੀ ਸਲੋ ਕਰਾਂਗੇ ਆਪਾਂ ਤੇ ਆਵਾਜ਼ ਵੀ ਹੈਵੀ ਕਰਵਾਵਾਂਗੇ ਉਹਦੀ। ਤੇ ਤੁਹਾਨੂੰ ਹੁਣ ਸਾਊਂਡ ਸੁਣਾ ਦਿੰਦੇ ਦੋਨੇ ਬੁਲਟਾਂ ਦੀ, ਪਹਿਲਾਂ ਇਹਦੀ ਸੁਣਾਵਾਂਗੇ ਫਿਰ ਤੁਹਾਨੂੰ ਉਹਦੀ ਸੁਣਾ ਦਾਂਗੇ ਤੇ ਬਾਕੀ ਦੋਨਾਂ ਨੂੰ ਇਕੱਠੇ ਸਟਾਰਟ ਕਰਕੇ ਤੁਹਾਨੂੰ ਸਾਊਂਡ ਸੁਣਾਵਾਂਗੇ। ਆਹ ਦੇਖੋ ਇਹ ਤਾਂ ਜ਼ਿਆਦਾ ਹੀ ਸਲੋ ਕਰ ਰੱਖਿਆ ਥੋੜ੍ਹਾ ਜਿਹਾ ਆਪਾਂ, ਮਤਲਬ ਕਿ ਇਹਦੇ RPM ਤੇਜ਼ ਕਰਕੇ ਆਵਾਂਗੇ। ਤੁਸੀਂ ਸਾਊਂਡ ਇੱਕ ਵਾਰੀ ਚੈੱਕ ਕਰ ਲਓ। ਹਾਂਜੀ ਹੁਣ ਇਹਦੇ ਥੋੜ੍ਹੇ ਜਿਹੇ RPM ਆਪਾਂ ਤੇਜ਼ ਕਰਤੇ ਤੇ ਹੁਣ ਉਸ ਨੂੰ ਸਟਾਰਟ ਕਰਕੇ ਤੁਹਾਨੂੰ ਨੇ ਸਾਊਂਡ ਚੈੱਕ ਕਰਵਾਵਾਂਗੇ। ਦੋਨਾਂ ਦੀ ਜਮਾ ਇੱਕੋ ਜਿਹੀ ਸਾਊਂਡ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਇਹਦੇ RPM ਤੇਜ਼ ਹੈ, ਇਹਦੇ ਵੀ ਤੇਜ਼ ਕਰੇ ਆ, ਮਤਲਬ ਕਿ ਇਹ ਤਾਂ ਤੇਜ਼ ਹੈ ਹੀ। ਇਹਨੂੰ ਸਟਾਰਟ ਕਰਾਂਗੇ ਨਾ ਤਾਂ ਐਂ ਲੱਗੂਗਾ ਜਿਵੇਂ ਇੱਕੋ ਜਿਹੇ ਬੁਲਟ ਸਟਾਰਟ ਖੜੇ ਹੁੰਦੇ ਆ। ਬਹੁਤ ਸਾਰੇ ਭਰਾਵਾਂ ਦੇ ਨਾ ਮਤਲਬ ਉਹ ਹੁੰਦੇ ਆ, ਡਾਊਟ ਹੁੰਦੇ ਆ ਵੀ ਮਤਲਬ ਇਹਦੀ ਤੇ ਇਹਦੀ ਸਾਊਂਡ 'ਚ ਕਿੰਨਾ ਕੁ ਫਰਕ ਹੈ। ਕੋਈ ਫਰਕ ਨਹੀਂ ਬਾਈ, ਹੁਣ ਤੁਹਾਡੇ ਸਾਹਮਣੇ ਆ, ਸਟਾਰਟ ਖੜਾ ਦੇਖ ਲਓ, ਲੱਗਦਾ ਪਤਾ ਵੀ ਕਿਹੜੀ ਦੀ ਆਵਾਜ਼ ਕਿਹੜੀ ਹੈ ਤੇ ਕਿਹੜੇ ਦੀ ਕਿਹੜੀ ਹੈ। ਚੱਲ ਜਾਣੇ ਜਾਂ ਇੱਕੋ ਜਿਹੀ ਸਾਊਂਡ ਜੀ। ਬਾਕੀ ਚਾਰੇ ਪਾਸੇ ਬੁਲਟ ਦੀ ਲੁੱਕ ਚੈੱਕ ਕਰ ਲਓ। ਹੁਣ ਆਪਾਂ ਇਹਨੂੰ ਬੰਦ ਕਰਕੇ ਉਹਨੂੰ ਸਟਾਰਟ ਕਰਕੇ ਇਕੱਲੇ ਦੀ ਸਾਊਂਡ ਸੁਣਾਉਂਦੇ ਤੁਹਾਨੂੰ। ਕਰੀ ਸਟਾਰਟ, ਆਹ ਦੇਖੋ ਜੀ ਸਾਊਂਡ। ਬਾਕੀ ਥੋੜ੍ਹਾ ਜਿਹਾ ਠੰਡਾ ਤਾਂ ਕਰਕੇ RPM ਆਪੇ ਚੋਕ ਲੈ ਜਾਂਦਾ ਨਾ, ਤਾਂ ਕਰਕੇ RPM ਤੇਜ਼ ਹੋ ਜਾਂਦੇ ਇਹਦੇ। ਪੂਰੇ ਸੈੱਟ RPM ਹੈ ਜੀ।